ਬਹੁਤ ਲੋਕਾਂ ਦੇ ਮੈਸੇਜ ਆਉਂਦੇ ਆ, ਬਹੁਤ ਲੋਕ ਪੁੱਛਦੇ ਆ ਕਿ ਕੋਲਡ ਤੇ ਕਫ ਦੀ ਸਾਨੂੰ ਇਕੱਠੀ ਇੱਕ ਹੋਮਿਓਪੈਥਿਕ ਮੈਡੀਸਿਨ ਦੱਸ ਦਿਓ ਜਿੰਦਾ ਕੋਈ ਵੀ ਸਾਈਡ ਇਫੈਕਟ ਨਾ ਹੋਵੇ, ਹੋਮਿਓਪੈਥਿਕ ਮੈਡੀਸਿਨ ਹੋਵੇ, ਸਾਨੂੰ ਰੋਜ਼-ਰੋਜ਼ ਅੰਗਰੇਜ਼ੀ ਦਵਾਈਆਂ ਵੱਲ ਜਾਣਾ ਨਾ ਪਵੇ। ਇਹ WL7 ਨੰਬਰ ਡ੍ਰੌਪਸ ਆਉਂਦੀਆਂ ਵੀਜ਼ਲ ਕੰਪਨੀ ਦੀਆਂ, ਕੋਲਡ ਕਫ ਦੋਨਾਂ ਤੇ ਬਹੁਤ ਜ਼ਿਆਦਾ ਇਫੈਕਟਿਵ ਹੈ। ਇਹ ਤੁਸੀਂ ਯੂਜ਼ ਕਰ ਸਕਦੇ ਹੋ। ਤੁਹਾਡਾ ਕੋਲਡ ਵੈਸੇ ਤਾਂ ਅੰਗਰੇਜ਼ੀ ਦਵਾਈ ਹੈ, ਇਹ ਚੀਜ਼ਾਂ ਦੀ ਲੈਣੀ ਨਹੀਂ ਚਾਹੀਦੀ, ਇਹ ਆਪੇ ਸੈੱਟ ਹੋ ਜਾਂਦੇ ਆ, ਪਰ ਕਈ ਵਾਰੀ ਬਹੁਤ ਤੰਗ ਕਰਦੇ ਆ, ਕੋਲਡ ਵੱਧ ਜਾਂਦਾ, ਕਫ ਵੱਧ ਜਾਂਦੀ ਹੈ, ਤਾਂ ਤੁਸੀਂ ਆਹ ਮੈਡੀਸਿਨ ਲੈ ਸਕਦੇ ਹੋ। ਉਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ, ਬਹੁਤ ਵਧੀਆ ਹੋਮਿਓਪੈਥਿਕ ਮੈਡੀਸਿਨ ਆ, ਬਿਲਕੁਲ ਸੇਫ ਆ। MRP ਉੱਪਰ ਮੈਂਸ਼ਨ ਆ, ਡੋਜ਼ ਉੱਪਰ ਮੈਂਸ਼ਨ, ਅਡਲਟ ਵੀ ਲੈ ਸਕਦੇ ਆ, ਚਿਲਡਰਨਸ ਵੀ ਲੈ ਸਕਦੇ ਆ, ਬਹੁਤ ਇਫੈਕਟਿਵ ਹੈਗੀ ਆ। ਸੋ ਜਾਣਕਾਰੀ ਜ਼ਰੂਰ ਸ਼ੇਅਰ ਕਰਿਓ, ਤੁਹਾਡੇ ਇੱਕ ਸ਼ੇਅਰ ਨਾਲ ਹੀ ਕਿਸੇ ਲੋੜਵੰਦ ਦੀ ਮਦਦ ਹੋ ਜਾਣੀ ਹੈ। ਪਲੀਜ਼ ਸ਼ੇਅਰ ਕਰ ਦਿਓ ਵੀਡੀਓ, ਤੁਹਾਡੇ ਇੱਕ ਸ਼ੇਅਰ ਨਾਲ ਹੀ ਅੱਗੇ ਲੋਕਾਂ ਤੱਕ ਵੀਡੀਓ ਪਹੁੰਚ ਪਾਉਂਦੀ ਹੈ। ਤੇ ਇਹੋ ਜਿਹੀ ਵਧੀਆ ਵਧੀਆ ਜਾਣਕਾਰੀਆਂ ਲਈ ਸਾਡਾ ਪੇਜ ਜ਼ਰੂਰ ਫੋਲੋ ਕਰ ਲਿਓ।